आवाजी कॉम टीवी देख रहे सारे दर्शकों का हार्दिक स्वागत करते हैं। हुण असीं अज दे मुख खबरां ते इक नज़र मारदे हां। उत्तराखंड के सीएम तरविंदर सिंह रावत ने मुख्यमंत्री के अहुदे तों अस्तीफा दे दिता है और राजभवन पहुंचे तो अपना अस्तीफा राज्यपाल बेबी राणी मौर्य नूं सौंपिया। पिछले कुछ दिनों तो यह चर्चा चल रही थी कि भाजपा हाईकमान ने उत्तराखंड में लीडरशिप बदलने का फैसला लिया है। इस संबंध में रावत को दिल्ली बुलाया गया था, आखिरकार दिल्ली तो वापस आने के बाद उन्होंने अहुदा छोड़ दिया। मुख्यमंत्री कैप्टन अमरिंदर सिंह की अगुवाई वाली पंजाब सरकार वालों शुरू की विलक्षण सांझ शक्ति पहलकदमी के नाल हुण पंजाब दे बीबियां बच्चे और बजुर्ग नागरिक अपराध शोषण या घरेलू हिंसा के किसी भी अपराध शोषण या घरेलू हिंसा के किसी भी अपराध की रिपोर्ट 181 से कर करके कर सकते हैं। मुख्यमंत्री वालों सोमवार को अंतरराष्ट्रीय महिला दिवस मौके बीबियां बच्चों और बजुर्ग नागरिकों के लिए सूबे के 382 पुलिस स्टेशनों के सांझ शक्ति हैल्प डैस्क स्थापित किए गए। इस सांझ शक्ति हैल्पलाइन 181 भी शुरू की गई है। समाज के कमजोर वर्गों के सशक्तिकरण और सुरक्षा संबंधी मिसाली प्रोजैक्ट शुरू करने DGP दिनकर गुप्ता की अगवाई में पंजाब पुलिस की शलाघा करद मुख्यमंत्री ने कहा कि यह उपराले बीबिया बच्चों और बजुर्ग नागरिकों को भरोसेयोग ढुकवें माहौल में पुलिस नाल अपनी चिंतावां अते शिकायतां सांझा करन विच सहायता करनगे। DGP गुप्ता ने अगे कहा कि 382 हैल्प डैस्कों 266 सांझ केंद्रों तों कार्यशील हैं जो थाणे दे नेड़ले वक्खरियां सांझ केंद्र इमारतों विच स्थित हैं, जबकि बाकी दे 116 हैल्प डैस्क सांझ केंद्र दीआं इमारतां ना होण करके पुलिस स्टेशनां विच स्थापित किए गए हैं। सांझ केंद्रां नूं नवां डिजाइन अते दिख प्रदान की गई है तां जो सांझ केंद्रां विच आउण वाले शिकायतकर्तावां नूं इन्हां केंद्रां विच तैनात पंजाब पुलिस महिला मित्र या वोमैन पुलिस फ्रेंड वीजो बीबिया बच्चों और बजुर्ग नागरिकों को शिकायतों और बयान दर्ज करने कार्रवाई रिपोर्टा तैयार करने में सहायता करते हैं। उन्होंने गलबात करते समय बैठने लिए आरामदायक थान और भरोसे योग्यता प्रदान की जा सके। हर हेल्प डेस्क में 2 बीबिया PPMM तैनात होंगे जो बयान दर्ज करवाएंगे। रेफरेंस लिए शिकायतकर्ता एक विलक्षण पहचान नंबर भी प्रदान करेंगे। हर शिकायत की निगरानी ADGP कम्यूनिटी अफेयरस डिवीजन एंड वूमेन एंड चाइल्ड अफेयरस वालों की जाएगी और शिकायतकर्तावान उन्होंने शिकायतों की प्राप्ति संबंधी जानकारी की सहूलत भी मुहैया करवाई जाएगी। DGP ने 181 हेल्पलाइन का वेरवा देंदे कहा कि इस सहायता में सेवावान से कानूनी कार्रवाइया माणमत्थी पहुँच प्रदान करने सारे हैल्प डैस्क जोड़ा जाएगा। इस हैल्पलाइन से पुलिस को घरेलू हिंसा छेड़छाड़ या होर परेशानी आदि रिपोर्ट करने तो इलावा शिकायतकर्ता साइबर क्राइम जिमें कि तस्वीरों के छेड़छाड़ महिलावां दे जाली प्रोफाइल बनाना साइबर स्कॉटिंग या सोशल मीडिया इंटरनेट या ईमेल राही शोषण की रिपोर्ट कर सकता है और अगलेरी जांच लिए यह केस सूबे के साइबर क्राइम सैल में भेजे जाएंगे। मंगलवार को सूबे का 69 करोड़ का बजट पेश किया गया। इस बजट में दिल्ली सरकार ने देशभक्ति बजट का नाम दिता है। इस दस दिए कि इस साल की दिल्ली बजट पिछले साल तो 4000 करोड़ तो ज़्यादा का है। दिल्ली बजट पेश करदे मनीष सिसोदिया ने कहा कि 15 अगस्त 2022 में 75वां आज़ादी दिहाड़ा है, जिस संसद में असं बैठे हैं 1912-1926 तक अखंड भारत का संसद भवन रहा है। आज़ादी के गुराटे को मैं नमन करदे ये बजट देशभक्ति बजट के नाम पेश कर रहा हाँ। इस पूरे साल आज़ादी पर्व वजो मनाया जाए। आज़ादी का यह त्यौहार 57 हफ्ते तक चलेगा। यह त्यौहार 12 मार्च तो शुरू होकर 15 अगस्त तक चलेगा। मनीष सिसोदिया ने कहा कि भारत 75 दिन रखा गया इंडिया 100 का नींह पत्थर रखा जाएगा। जो असं अपनी आजादी के 100वें साल में दाखिल होवेंगे तो यह साड़ी दिल्ली का केंद्र होगा। मनीष सिसोदिया ने कहा कि मैं हर साल दिल्ली के आर्थिक दृश्य से संबंधित कुछ अंकड़े रखता हाँ। अज मैं दिल्ली के पिछले 75 साल के आर्थिक दृश्य देखा। ब्रिटिश संसद में एक बार फिर तो भारतीय किसानों का मुद्दा गूंजा है। ब्रिटिश संसद ने भारतीय सरकार वालों लिए गए नवे खेती कानूनों की चर्चा की, जिसनों लैके हुण भारत ने सख्त प्रतिक्रिया जाहिर करदे इसकी निंदा की है। भारतीय हाई कमिशन ने इसकी निंदा करदे कहा कि ब्रिटिश संसद में चर्चा दौरान एक पास से झूठे तत्व रखे गए हैं, जबकि ब्रिटिश सरकार के मंत्री नाइजल एडम्स का कहना है कि खेती सुधार भारत का अंदरूनी मसला है। दरअसल किसान अंदोलन बारे ब्रिटेन के संसद में पटीशन के लखा दस्तखत किए गए, जिस तो बाद कल संसद में इस मुद्दे पर बहस हुई थी। भारतीय हाई कमिशन ने बयान जारी करदे कहा कि ब्रिटेन की संसद में हुई बहस के बगैर किसी तथ्य से की गई थी। UK में भारतीय मूल की गीतिका गोयल का तेजधार हथियारों के साथ कत्ल किए जाने की खबर सामने आई है। कत्ल हुई 29 साल भारतीय मूल की महिला गीतिका गोयल नंगे वीरवार को ओपिंगहैम क्लोज लेस्टरशायर तो जख्मी हालात में राति 2:25 देखा गया, जिसनों मौके उत्ते पहुंची एंबूलेंस टीम ने मृतक ऐलान कर दिया। पोस्टमार्टम की रिपोर्ट के अनुसार गीतिका की मौत शरीर से लगे डूंगे जख्मों के कारण हुई है। इस कतल मामले में 28 साल व्यक्ति को विंटर्स डेल रोड लेस्टरशायर तो गिरफ्तार करके सिटी मैजिस्ट्रेट अदालत तो रिमांड लेके हिरासत में भेज दिया गया। आंगनवाड़ी वर्करा वालों अमृतसर विखे पंजाब सरकार के खिलाफ जम के नारेबाजी करदे जिथे रोस प्रदर्शन किया गया।
ਉੱਥੇ ਹੀ ਸਰਕਾਰ ਦਾ ਪੁਤਲਾ ਵੀ ਸਾੜ ਗਿਆ। ਇਸ ਮੌਕੇ ਗੱਲਬਾਤ ਕਰਦੇ ਆਂਗਨਵਾੜੀ ਵਰਕਰਾਂ ਦੀ ਬਲਾਕ ਵੇਰਕਾ ਦੀ ਸਰਕਲ ਪ੍ਰਧਾਨ ਅਤੇ ਆਗੂ ਸੰਤੋਸ਼ ਕੌਰ ਨੇ ਆਖਿਆ ਕਿ ਪੰਜਾਬ ਸਰਕਾਰ ਦੇ ਇਸ ਬਜਟ ਵਿੱਚ ਆਂਗਨਵਾੜੀ ਵਰਕਰਾਂ ਵਾਸਤੇ ਕੋਈ ਵੀ ਸਹੂਲਤ ਪੇਸ਼ ਨਹੀਂ ਕੀਤੀ ਗਈ। ਅਤੇ ਬੀਤੀ ਦਿਨੀ ਜਦੋਂ ਉਹ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਅਰੁਣਾ ਚੌਧਰੀ ਦੇ ਘਰ ਪਹੁੰਚੇ ਅਤੇ ਚੰਡੀਗੜ੍ਹ ਵਿਖੇ ਪ੍ਰਦਰਸ਼ਨ ਕੀਤਾ ਤਾਂ ਸੂਬਾ ਸਰਕਾਰ ਵੱਲੋਂ ਉਹਨਾਂ ਨੂੰ 40% ਮਾਣਪੱਤਾ ਦੇਣ ਦੀ ਗੱਲ ਮੰਨੀ ਗਈ ਸੀ, ਪਰ ਮੁੜ ਸਰਕਾਰ ਵੱਲੋਂ ਕੋਈ ਮਾਣਪੱਤਾ ਨਹੀਂ ਦਿੱਤਾ ਗਿਆ ਅਤੇ ਨਾ ਹੀ ਪੰਜਾਬ ਸਰਕਾਰ ਵੱਲੋਂ ਬਜਟ ਵਿੱਚ ਆਂਗਨਵਾੜੀ ਵਰਕਰਾਂ ਲਈ ਕੁਝ ਰੱਖਿਆ ਗਿਆ ਹੈ, ਜਿਸ ਦੀ ਰੋਸ ਵਜੋਂ ਅੱਜ ਅਸੀਂ ਸੜਕਾਂ ਤੇ ਉਤਰੇ ਹਾਂ ਤੇ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਹਾਂਜੀ, ਆਪਣਾ ਨਾਮ ਦੱਸ ਕੇ ਆਪਣੇ ਬਾਰੇ ਦੱਸ ਕੇ ਕਿਹਾ ਜਾਂਦਾ? ਹਾਂਜੀ, ਮੇਰਾ ਨਾਮ ਸੰਤੋਸ਼ ਕੌਰ ਹੈ, ਮੇਰਾ ਬਲਾਕ ਵੇਰਕਾ ਹੈ, ਮੈਂ ਵੇਰਕੇ ਬਲਾਕ ਦੀ ਬਲਾਕ ਪ੍ਰਧਾਨ ਹਾਂ। ਸਾਡੀ ਯੂਨੀਅਨ ਹਰਗੋਬਿੰਦ ਕੌਰ ਭੈਣ ਜੀ ਨੇ ਥੋੜ੍ਹੇ ਦਿਨਾਂ ਤੋਂ ਹੀ ਮੀਟਿੰਗ ਰੱਖੀ ਸੀਗੀ ਅਰੁਣਾ ਚੌਧਰੀ ਨਾਲ, ਜਿਸ ਵਿੱਚ ਉਹਨਾਂ ਨੂੰ ਕਿਹਾ ਗਿਆ ਕਿ ਤੁਹਾਡਾ ਅਸੀਂ ਜਿਹੜਾ ਮਾਣ ਭੱਤਾ ਆ ਉਹ ਵਧਾਵਾਂਗੇ, ਜਦੋਂ ਕਿ ਉਹਨਾਂ ਨੇ ਕੱਲ੍ਹ ਬਜਟ ਪਤਾ ਕੀਤਾ ਹੈ ਕਿ ਸਾਡਾ ਕੋਈ ਵੀ ਮਾਣ ਭੱਤਾ ਨਹੀਂ ਵਧਾਇਆ ਅਤੇ ਸਾਡੇ ਡੱਬੇ ਹੋਏ ਪੈਸੇ ਵੀ ਸਾਨੂੰ ਵਾਪਸ ਨਹੀਂ ਦਿੱਤੇ ਸਰਕਾਰ ਨੇ। ਇਹ ਸਰਕਾਰ ਨੇ ਸਾਡੇ ਨਾਲ ਬਹੁਤ ਵਧੀਕੀਆਂ ਕਰਦੀ ਆਈ ਆ, ਜਦੋਂ ਤੋਂ ਵੀ ਆਈ ਆ। ਅਸੀਂ ਇਸ ਸਰਕਾਰ 'ਤੇ ਅੱਜ ਰੋਸ ਪ੍ਰਗਟ ਕਰਦੇ ਹਾਂ ਅਤੇ ਅਸੀਂ ਜਿਹੜੀਆਂ ਕੱਲ੍ਹ ਦੇ ਬਜਟ ਦੀਆਂ ਕਾਪੀਆਂ ਨੇ ਉਹਨਾਂ ਦਾ ਸਾੜਿਆ ਅਤੇ ਸਰਕਾਰ ਦਾ ਪੁਤਲਾ ਸਾੜਿਆ ਆ, ਕੈਪਟਨ ਸਰਕਾਰ ਦਾ ਔਰ ਅਰੁਣਾ ਚੌਧਰੀ ਦਾ ਹੀ ਅੱਜ ਪੁਤਲਾ ਸਾੜ ਰਹੇ ਆ। ਅਸੀਂ ਰੋਸ ਪ੍ਰਗਟ ਕਰਦੇ ਹਾਂ ਕਿਉਂਕਿ ਕੱਲ੍ਹ ਵੀ ਇਹਨਾਂ ਨੇ ਵੂਮੈਨ ਡੇ 'ਤੇ ਸਾਨੂੰ ਸਾਰੀਆਂ ਆਂਗਨਵਾੜੀ ਵਰਕਰਾਂ ਨੂੰ ਪ੍ਰੋਗਰਾਮ ਕਰਨ ਲਈ ਕਿਹਾ ਗਿਆ, ਜਦੋਂ ਕਿ ਸਾਡਾ ਪ੍ਰੋਗਰਾਮ ਸੀ ਬੀ ਅਤੇ ਗੋਦ ਭਰਾਈ ਦਾ ਪ੍ਰੋਗਰਾਮ 14 ਤਰੀਕ ਨੂੰ ਹੁੰਦਾ ਹੈ, ਇਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ 8 ਤਰੀਕ ਨੂੰ ਹੀ ਕਰ ਲਓ ਮਹਿਲਾ ਦਿਵਸ 'ਤੇ, ਜਦੋਂ ਕਿ ਸਾਡੀਆਂ ਸਾਰੀਆਂ ਆਂਗਨਵਾੜੀ ਵਰਕਰਸ ਹੈਲਪਰ ਨੇ ਸਾਰਾ ਹੁੰਮ ਹਮਾ ਕੇ ਕੰਮ ਕੀਤਾ ਅਤੇ ਵੂਮੈਨ ਡੇ 'ਤੇ ਵੀ ਅਸੀਂ ਪ੍ਰੋਗਰਾਮ ਮਨਾਉਂਦੇ ਰਹੇ ਅਤੇ ਇਹਨਾਂ ਨੇ ਕੱਲ੍ਹ ਸ਼ਾਮ ਨੂੰ ਆਣ ਕੇ ਅਤੇ ਸਾਡੇ ਨਾਲ ਇਹ ਧੋਖਾ ਕੀਤਾ, ਸਾਡਾ ਕੋਈ ਵੀ ਦੱਬੇ ਹੋਏ ਪੈਸੇ, ਸਾਡੇ 18 ਸਾਲ ਤੋਂ ਅਕਤੂਬਰ ਤੋਂ ਸਾਡੇ ਦੱਬੇ ਹੋਏ ਪੈਸੇ, 600 ਰੁਪਇਆ ਵਰਕਰ ਦਾ ਅਤੇ 300 ਰੁਪਇਆ ਹੈਲਪਰ ਦਾ ਦੱਬਿਆ ਹੋਇਆ ਆ, ਉਹ ਵੀ ਸਾਡੇ ਵਾਪਸ ਨਹੀਂ ਕੀਤੇ। ਸਾਡੇ ਆਂਗਨਵਾੜੀ 'ਚੋਂ ਬੱਚੇ ਵੀ ਖੋਲ੍ਹੇ ਆ, ਸਾਡੀ ਜਥੇਬੰਦੀ ਦਾ ਇਹ ਆ ਕਿ ਸਾਨੂੰ ਪ੍ਰੀ ਪ੍ਰਾਇਮਰੀ ਟੀਚਰ ਦਾ ਜਿਹੜਾ ਦਰਜਾ ਦਿੱਤਾ ਜਾਵੇ ਅਤੇ ਸਾਡੇ ਜਿਹੜੇ ਸਰਕਾਰ ਨੇ 600 ਰੁਪਇਆ ਨੱਪਿਆ ਹੋਇਆ ਉਹ ਵੀ ਸਾਡਾ ਵਾਪਸ ਕੀਤਾ ਜਾਵੇ। ਹਮੇਸ਼ਾ ਹੀ ਸਾਡੇ ਨਾਲ ਸਰਕਾਰ ਨੇ ਮਤਰੀਆਂ ਮਾਵਾਂ ਵਾਲਾ ਹੀ ਹੱਕ ਕੀਤਾ ਹੈ, ਕਿਉਂਕਿ ਸਾਡੀਆਂ ਕੁਝ ਹੈਲਪਰ ਇਹੋ ਜਿਹੀਆਂ ਆ, ਕੁਛ ਵਰਕਰਾਂ ਵੀ ਇਹੋ ਜਿਹੀਆਂ ਜਿਹੜੀਆਂ ਇਸੇ ਹੀ ਰੋਜੀ ਰੋਟੀ 'ਤੇ ਬਣੀਆਂ ਹੋਈਆਂ ਨੇ। ਸਾਡੀ ਇਹ ਜਥੇਬੰਦੀ ਇਸ ਗੱਲ 'ਤੇ ਸਾਨੂੰ ਰੋਸ ਕੀਤਾ ਆ ਅਤੇ ਅਸੀਂ ਅੱਜ ਬਲਾਕਾਂ ਸਾਰੇ ਹੀ ਬਲਾਕਾਂ ਦੇ ਵਿੱਚ ਬਜਟ ਹੀ ਬੜਾ ਵਧੀਆ ਪੇਸ਼ ਕੀਤਾ, ਮਹਿਲਾਵਾਂ ਨੂੰ ਫ੍ਰੀ ਸਫ਼ਰ ਦਿੱਤਾ ਆ, ਲੇਕਿਨ ਇਹ ਸ਼ਰਮ ਆਉਣੀ ਚਾਹੀਦੀ ਆ ਪੰਜਾਬ ਸਰਕਾਰ ਨੂੰ, ਇਹ ਝੂਠ ਬੋਲ ਰਹੇ ਨੇ, ਇਹ ਸਾਡੇ ਨਾਲ ਝੂਠੇ ਵਾਅਦੇ ਕਰਦੇ ਆ, ਜਦੋਂ ਕਿ ਸਾਡਾ ਧਰਨਾ ਅਸੀਂ ਲਾਉਣਾ ਸੀਗਾ, ਚੰਡੀਗੜ੍ਹ ਦਾ ਘਰਾਓ ਕਰਨਾ ਸੀਗਾ ਅਸੀਂ, ਇਹਨਾਂ ਨੇ ਸਾਨੂੰ ਰੱਦ ਕਰ ਦਿੱਤਾ 4 ਤਰੀਕ ਦਾ, ਰੱਦ ਕਰਕੇ ਕਿਹਾ ਕਿ ਤੁਹਾਡਾ ਮਾਣ ਪੱਤਾ ਜਿਹੜਾ ਉਹ ਵਧਾਇਆ ਜਾਏਗਾ, ਲੇਕਿਨ ਇਹਨਾਂ ਨੇ ਸਾਡੇ ਨਾਲ ਝੂਠਾ ਵਾਅਦਾ ਕੀਤਾ, ਝੂਠਾ ਵਾਅਦਾ ਕਰਕੇ ਕੱਲ੍ਹ ਸਾਡੇ ਨਾਲ ਇਹਨਾਂ ਨੇ ਨਾਰੀ ਸ਼ੋਸ਼ਣ ਕੀਤਾ ਆ। ਵੂਮੈਨ ਡੇ 'ਤੇ ਸਾਨੂੰ ਇਹ ਗਿਫਟ ਦੇਣ ਦੀ ਬਜਾਏ ਸਾਨੂੰ ਇਹਨਾਂ ਨੇ ਸਾਡੇ ਨਾਲ ਤਲਪਾਇਆ ਸਾਨੂੰ, ਅਸੀਂ ਇਸ ਵਿੱਚ ਬਹੁਤ ਰੋਸ ਵਿਰੋਧ ਕਰਦੇ ਹਾਂ। ਸਾਡੀਆਂ ਭੈਣਾਂ ਆਂਗਨਵਾੜੀ ਵਰਕਰ ਹੈਲਪਰਾਂ ਬਹੁਤ ਹੀ ਕੰਮ ਕਰਦੀਆਂ, ਹਰ ਕੰਮ ਵਿੱਚ ਸਾਨੂੰ ਆਂਗਨਵਾੜੀ ਵਰਕਰਾਂ ਨੂੰ ਅੱਗੇ ਕੀਤੇ ਜਾਂਦਾ ਆ, PLO ਦਾ ਕੰਮ ਆਂਗਨਵਾੜੀ ਵਰਕਰਾਂ ਨੂੰ ਦਿੱਤਾ ਜਾਂਦਾ ਆ, ਜੋ ਵੀ ਸਰਵੇ ਦਾ ਹੁੰਦਾ, ਜੋ ਵੀ ਪੈਨਸ਼ਨਾਂ ਦਾ ਕੰਮ, ਸਾਰੇ ਹੀ ਟੀਚਿਆਂ ਦਾ ਕੰਮ, ਬੱਚਿਆਂ ਦਾ ਭਾਰ ਤੋਲਣਾ, ਇੱਕ ਪਾਸੇ ਕਹਿੰਦੇ ਹਨ ਕਿ ਆਂਗਨਵਾੜੀ ਵਰਕਰਾਂ ਜਿਹੜੀਆਂ ਸਾਡੀਆਂ ਰੀੜ ਦੀ ਹੱਡੀ ਆ, ਸਾਡੇ ਇਹਨਾਂ ਤੋਂ ਬਗੈਰ ਸਾਡੇ ਕੁਪੋਸ਼ਿਤ ਬੱਚੇ ਜਿਹੜੇ ਆ ਉਹ ਨਹੀਂ ਨਿਕਲੇ, ਐਤਕੀ ਸਾਡਾ ਬਹੁਤ ਵਧੀਆ ਦੇਸ਼ ਆ, ਦੇਸ਼ ਤਾਂ ਹੀ ਪੋਸ਼ਣ ਅਭਿਮਾਨ ਵਿੱਚ ਅੱਗੇ ਹੋਊਗਾ ਜੇ ਆਂਗਨਵਾੜੀ ਵਰਕਰਾਂ ਕੰਮ ਕਰਨਗੇ। ਸਾਡੀ ਡਿਮਾਂਡ ਆ ਕਿ ਸਾਡਾ ਬਜਟ ਜਿਹੜਾ ਆ ਸਾਡਾ ਮਾਣ ਭੱਤਾ ਵਧਾਇਆ ਜਾਵੇ ਅਤੇ ਸਾਡੇ ਬੱਚੇ ਜਿਹੜੇ ਆ ਵਾਪਸ ਕੀਤੇ ਜਾਣ, ਸਾਡੇ ਰੁਕੇ ਪੈਸੇ। ਬਜਟ ਵਿੱਚ ਸਾਨੂੰ ਇਹਨਾਂ ਨੇ ਕੁਛ ਨਹੀਂ ਦਿੱਤਾ, ਕੱਲ੍ਹ ਬਜਟ ਪੇਸ਼ ਕੀਤਾ ਸਾਨੂੰ ਆਂਗਨਵਾੜੀ ਵਰਕਰਾਂ ਨੂੰ ਇਹਨਾਂ ਨੇ ਕੁਛ ਨਹੀਂ ਦਿੱਤਾ ਵੀ, ਇਸ ਕਰਕੇ ਅਸੀਂ ਅੱਜ ਬਹੁਤ ਹੀ ਰੋਸ ਕਰ ਰਹੇ ਹਾਂ। ਹਾਂਜੀ, ਮੈਂ ਗੁਰਪਿੰਦਰ ਕੌਰ, ਬਲਾਕ ਵੇਰਕਾ ਹੈਗੀ ਸਰਕਲ ਪ੍ਰਧਾਨ ਹਾਂ। ਮੇਰਾ ਨਾਮ ਗੁਰਪਿੰਦਰ ਕੌਰ ਹੈ। ਅਸੀਂ ਕਾਫੀ ਟਾਈਮ ਤੋਂ, ਸਾਨੂੰ ਬਹੁਤ ਟਾਈਮ ਹੋ ਗਿਆ ਧਰਨੇ ਮੁਜ਼ਾਹਰੇ ਕਰਦਿਆਂ ਨੂੰ, ਅਸੀਂ ਇਹੀ ਸੋਚ ਕੇ ਆਪਣੀ ਧਰਨਾ ਰੱਖਿਆ ਸੀ ਚੰਡੀਗੜ੍ਹ, ਅਤੇ ਸਾਨੂੰ ਇਹਨਾਂ ਨੇ ਰੋਕਿਆ ਗਿਆ, ਸਾਡੀ ਮੀਟਿੰਗ ਰੱਖ ਲਈ ਗਈ। ਉਹਦੇ ਵਿੱਚ ਸਾਨੂੰ ਮੀਟਿੰਗ ਦੇ ਵਿੱਚ ਇਹ ਕਿਹਾ ਗਿਆ ਕਿ ਤੁਹਾਡੇ ਜਿੰਨੇ ਤੁਹਾਡੇ ਹੈਗੇ ਆ ਤੁਹਾਡੀਆਂ ਮੰਗਾਂ ਵਾ ਉਹ ਤੁਹਾਡੀਆਂ ਪੂਰੀਆਂ ਕੀਤੀਆਂ ਜਾਣਗੀਆਂ, ਸਾਡੇ ਬੱਚੇ ਖੋਏ ਗਏ, ਸਾਡਾ ਮਾਣ ਭੱਤਾ ਜਿਹੜਾ ਸੀ ਉਹ ਜਿਹੜਾ ਵਧਾ ਕੇ ਸਾਨੂੰ ਪੰਜਾਬ ਸਰਕਾਰ ਨੇ 40% ਸਾਡਾ ਮਾਣ ਭੱਤਾ ਵਧਾਇਆ ਸੀ ਉਹ ਸਾਡਾ ਕੱਟ ਕੇ ਸਾਨੂੰ ਕੁਛ ਨਹੀਂ ਦਿੱਤਾ। ਸਾਡੇ ਨਾਲ ਬੜੀ ਖਲੌਣੀ ਹਰਕਤ ਹੋਈ ਆ, ਸਾਡੇ ਹਰਗੋਬਿੰਦ ਕੌਰ ਭੈਣ ਜੀ ਜਿਨ੍ਹਾਂ ਦੇ ਸਦਕਾ ਅਸੀਂ ਇੱਥੋਂ ਤੱਕ ਪਹੁੰਚੇ ਹਾਂ, ਬਹੁਤ ਉਹਨਾਂ ਦਾ ਯੋਗਦਾਨ ਹੈ ਸਾਡੇ ਨਾਲ, ਅਸੀਂ ਬਹੁਤ ਜ਼ਿਆਦਾ ਉਹਨਾਂ ਦੀ ਰਿਸਪੈਕਟ ਕਰਦੇ ਹਾਂ। ਅਤੇ ਵੇਖੋ ਉਹਨਾਂ ਅੱਜ ਬਹੁਤ ਹੀ ਗੁੱਸੇ ਦੇ ਵਿੱਚ ਸਾਰੀਆਂ ਆਂਗਨਵਾੜੀ ਵਰਕਰਾਂ ਇਸ ਗੱਲ ਦਾ ਬਹੁਤ ਰੋਸ ਕਰ ਰਹੀਆਂ ਨੇ ਕਿ ਸਾਡੇ ਬਜਟ ਵਿੱਚ ਸਾਡਾ ਨਾਂ ਹੀ ਨਹੀਂ ਲਿਆ ਗਿਆ। ਸਾਨੂੰ ਬਹੁਤ ਗੁੱਸਾ ਆਇਆ, ਅੱਜ ਇਸ ਵਿਰੋਧ ਦੇ ਵਿੱਚ ਅਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ। ਸਾਨੂੰ
ਸਾਨੂੰ ਬਹੁਤ ਗੁੱਸਾ ਇਸ ਗੱਲ ਦਾ ਕਿ ਸਾਡਾ ਜਿਹੜਾ ਦੱਬਿਆ ਹੋਇਆ ਪੈਸੇ ਜਿਹੜੇ ਸਾਡੇ ਸਾਨੂੰ ਦਿੱਤੇ ਗਏ ਪੈਸੇ ਉਹ ਸਾਡੇ ਵਾਪਸ ਨਹੀਂ ਕੀਤੇ ਗਏ, ਹੋਰ ਵਧਾਉਣ ਦੀ ਬਜਾਏ ਸਾਡਾ ਉਹ ਵੀ ਨਹੀਂ ਸਾਨੂੰ ਮਾਣ ਭੱਤਾ ਦਿੱਤਾ ਗਿਆ। ਅਤੇ ਸਾਡੀ ਬੇਨਤੀ ਆ ਇਹ ਸਰਕਾਰ ਨੂੰ ਸਾਡੇ ਦੁਬਾਰਾ ਬਜਟ ਪੇਸ਼ ਕੀਤਾ ਜਾਵੇ ਅਤੇ ਸਾਡੇ ਜਿਹੜੇ ਦੱਬੇ ਪੈਸੇ ਸਾਡੇ ਵਾਪਸ ਕੀਤੇ ਜਾਣ। ਦੇਖੋ ਜੀ ਇਹ ਤਾਂ ਸਾਰਿਆਂ ਨੂੰ ਹੀ ਪਤਾ ਹੈ ਦੇਸ਼ ਵਿੱਚ ਕੀ ਹੋ ਰਿਹਾ ਹੈ, ਕਿਸਾਨ ਬੈਠੇ ਆ, ਸਾਰੇ ਰੋ ਰਹੇ ਆ। ਇਹ ਸਰਕਾਰ ਨੇ ਜਦੋਂ ਦੀ ਸਰਕਾਰ ਆਈ ਆ ਇਹਨਾਂ ਨੇ ਕੋਈ ਵੀ ਇਹੋ ਜਿਹਾ ਕੰਮ ਨਹੀਂ ਅੱਜ ਤੱਕ ਕੀਤਾ ਜਿਹੜਾ ਕਿਸੇ ਨੂੰ ਸੁੱਖ ਦੇ ਸਕੇ, ਸਾਰੇ ਹੀ ਔਖੇ ਆ। ਦੇਖੋ ਸਾਡੇ ਅੱਜ ਤੋਂ ਕਿੰਨੇ ਮਹੀਨੇ, 5 ਮਹੀਨੇ ਹੋ ਗਏ ਸਰਕਾਰ ਕਿਸਾਨ ਬੈਠੇ ਧਰਨਿਆਂ 'ਤੇ, ਉਹਨਾਂ ਦੀ ਕੋਈ ਸੁਣਾਈ ਨਹੀਂ ਹੋਈ। ਮਹਿਲਾ ਦਿਵਸ 'ਤੇ ਇਹਨਾਂ ਨੇ ਇਹ ਇੱਕ ਸ਼ੋਸ਼ੇਬਾਜ਼ੀਆਂ ਹੈ, ਇਹ ਇੱਕ ਖਿਲੌਣੀ ਹਰਕਤ ਕਰਦੇ ਆ, ਮੀਟਿੰਗਾਂ ਸੱਦਦੇ ਆ ਜਦੋਂ ਅਸੀਂ ਧਰਨਾ ਪ੍ਰਦਰਸ਼ਨ ਕਰਨਾ ਚਾਹੁੰਦੇ ਹਾਂ ਅਤੇ ਸਾਨੂੰ ਉਹ ਵੀ ਨਹੀਂ ਕਰਨ ਦਿੰਦੇ। ਉਹ ਵੀ ਕਹਿੰਦੇ ਆ ਤੁਸੀਂ ਨਾ ਧਰਨਾ ਪ੍ਰਦਰਸ਼ਨ ਕਰਿਓ, ਅੱਜ ਤੁਹਾਡੀ ਮੀਟਿੰਗ ਬੁਲਾਈ ਗਈ ਹੈ। ਮੀਟਿੰਗ ਬੁਲਾਈ ਦੇ ਵਿੱਚ ਸਾਨੂੰ ਇਹੀ ਕਿਹਾ ਗਿਆ ਅਰੁਣਾ ਚੌਧਰੀ ਮੈਡਮ ਮੰਤਰੀ, ਅਰੁਣਾ ਚੌਧਰੀ ਮੰਤਰੀ, ਅੱਜ ਤੋਂ ਸਾਨੂੰ 2 ਸਾਲ ਹੋ ਗਏ ਆ ਅਸੀਂ ਉਹਦੇ ਘਰ ਦੇ ਮੂਹਰੇ ਇੰਨੇ ਧਰਨੇ ਲਾਏ ਗਏ, ਸਾਨੂੰ ਫਿਰ ਵੀ ਉਹਨੇ ਕੋਈ ਜਵਾਬ ਨਹੀਂ ਦਿੱਤਾ। ਉਹ ਸਾਡੇ ਨਾਲ ਝੂਠੇ ਵਾਅਦੇ ਕਰੀ ਜਾਂਦੇ ਆ, ਸਾਡੇ ਬੱਚੇ ਖੋਏ ਗਏ, ਸਾਨੂੰ ਫਿਰ ਇਹਨਾਂ ਨੇ ਬੱਚੇ ਵਾਪਸ ਨਹੀਂ ਕੀਤੇ, ਤੁਹਾਡੇ ਬੱਚੇ ਵਾਪਸ ਕਰੇ। ਇਹੋ ਜਿਹੀ ਸਰਕਾਰ ਨੂੰ ਦਫ਼ਾ ਕਰੋ। ਕੋਈ 2062 ਦੇ ਵਿੱਚ ਇਹਨਾਂ ਦਾ ਇਹਨਾਂ ਕੀਤਾ ਹੀ ਕੀ ਆ, ਕੁਛ ਵੀ ਨਹੀਂ ਕਰ ਰਿਹਾ, ਇਹ ਬਸ ਆਪਣੀਆਂ ਲੜਾਈਆਂ ਲੜ ਰਿਹਾ, ਆਪ ਸਮੇਂ ਹੀ ਲੜੀ ਜਾਂਦੇ। ਇਹਨੇ ਸਾਨੂੰ ਕੀ ਇਹਨੇ ਸਰਕਾਰ ਨੇ ਦੇਣਾ ਹੈ? ਮਹਿਲਾ ਦਿਵਸ 'ਤੇ ਇਹਨਾਂ ਨੇ ਵੇਖੋ ਮਹਿਲਾ ਨੂੰ ਸੱਦ ਕੇ ਉਹਨਾਂ ਤੋਂ ਕੰਮ ਕਰਾਏ ਜਾਂਦੇ ਆ, ਵਾਰ ਵਾਰ ਉਹਨਾਂ ਦਾ ਸੋਸ਼ਲ ਵਰਕ ਕੀਤਾ ਜਾਂਦਾ। ਸਾਨੂੰ ਸਮਝ ਨਹੀਂ ਆਉਂਦੀ ਹੈ ਸਰਕਾਰ ਨੂੰ ਕੀਤਾ ਕੀ ਜਾਵੇ। ਇਹ ਸਰੋਸ ਦੇ ਵਿੱਚ ਅੱਜ ਧਰਨਾ ਪ੍ਰਦਰਸ਼ਨ ਕਰ ਰਹੇ ਪੰਜਾਬ ਸਰਕਾਰ ਦੁਆਰਾ ਅਪਾਹਜ ਅਤੇ ਵਿਕਲਾਂਗਾਂ ਦੇ ਨਾਲ ਕੀਤੇ ਗਏ ਵਾਅਦੇ ਪੂਰੇ ਨਾ ਕਰਨ ਤੇ ਅਪਾਹਜ ਲੋਕਾਂ ਦੁਆਰਾ ਵੀ ਪੰਜਾਬ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਹਾਂਜੀ ਭਾਅ ਜੀ, ਤੁਹਾਡਾ ਨਾਮ ਜੀ? ਮੇਰਾ ਨਾਮ ਗੌਰਵ ਹੈ ਜੀ। ਕੀ ਕਹਿਣਾ ਚਾਹੁੰਦੇ ਜੀ ਅੱਜ ਤੁਸੀਂ ਸਾਰੇ ਹੈਂਡੀਕੈਪ ਇਕੱਠੇ ਹੋਏ ਜੀ? ਹੈਂਡੀਕੈਪ ਵਾਸਤੇ ਮੈਂ ਇਹੋ ਕਹਿਣਾ ਚਾਹੂੰਗਾ ਮਹਾਰਾਜ, ਇੱਕ ਤਾਂ ਇਹਨਾਂ ਦੇ ਹੱਕ ਇਹਨਾਂ ਨੂੰ ਮਿਲਣੇ ਚਾਹੀਦੇ ਆ। UDID ਕਾਰਡ ਬਣਾਉਣ ਵਾਸਤੇ ਗੌਰਮੈਂਟ ਕੋਲ ਅਪਲਾਈ ਕਰੀਦਾ ਔਨਲਾਈਨ, ਉਹਦਾ ਕੋਈ ਰਿਪਲਾਈ ਨਹੀਂ ਆਉਂਦਾ ਕਿੰਨਾ ਕਿੰਨਾ ਦਿਨ, ਔਰ ਮੇਰੇ ਖਿਆਲ ਨਾਲ ਮੈਨੂੰ 3 ਮਹੀਨੇ ਹੋ ਗਏ ਉਹਦਾ ਕੋਈ ਰਿਪਲਾਈ ਨਹੀਂ ਆਉਂਦਾ। ਜਾਣ ਬੁੱਝ ਕੇ ਸਾਈਟਾਂ ਵੀਕ ਕਰ ਦਿੰਦੇ ਆ ਅਤੇ ਤਾਂ ਕਿ ਅਸੀਂ ਦਲਾਲਾਂ ਦੇ ਹੱਥਾਂ 'ਚ ਫਸ ਜਾਈਏ, ਪੈਸੇ ਆਪਣੇ ਖਰਚ ਕਰੀਏ। ਇਹ ਥੋੜ੍ਹੀ ਜਿਹੀ ਪ੍ਰੋਬਲਮ ਉਹਨਾਂ ਨੂੰ ਸੋਲਵ ਕਰਨੀ ਚਾਹੀਦੀ ਹੈ, ਕਿਉਂਕਿ UDID ਕਾਰਡ ਤੋਂ ਬਿਨਾਂ ਕੋਈ ਸਹੂਲਤ ਨਹੀਂ ਮਿਲਦੀ। ਮੇਰੀ ਤਾਂ ਲੱਗੀ ਪੈਨਸ਼ਨ ਹੀ ਬੰਦ ਕਰ ਦਿੱਤੀ ਇਹਨਾਂ ਨੇ, 3 ਸਾਲ ਹੋ ਗਏ ਕਹਿੰਦੇ ਪੈਨਸ਼ਨ ਬੰਦ ਹੈ ਜੀ, ਦੁਬਾਰਾ ਲਾਉਣੀ ਪਏਗੀ। ਹੁਣ ਦੱਸੋ ਕਿ ਉਹਦਾ ਕਾਰਨ ਵੀ ਕੋਈ ਨਹੀਂ ਦੱਸਦੇ, ਕੋਈ ਸਮਝ ਨਹੀਂ ਆਉਂਦੀ ਕਿੱਥੇ ਜਾਈਏ ਅਤੇ ਕਿੱਥੇ ਨਾ ਜਾਈਏ। ਮੇਰਾ ਸੁਖਦੇਵ ਸਿੰਘ ਆ ਜੀ। ਹਾਂਜੀ, ਅੱਜ ਤੁਸੀਂ ਇਕੱਠੇ ਹੋਏ ਜੀ, ਕੀ ਕਹਿਣਾ ਚਾਹੁੰਦੇ ਜੀ? ਅਸੀਂ ਇਹ ਸਰਕਾਰ ਦੇ ਕੰਨਾਂ ਤਾਂ ਹੀ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਵੀ ਕੈਪਟਨ ਸਰਕਾਰ ਸਾਡਾ ਕੋਲ ਸੋਚੇ, ਅਤੇ ਇਹ ਆ ਕਿ ਇਹ ਜਿਹੜਾ ਇਹਨਾਂ ਨੇ ਕੈਂਪ ਲਾਇਆ ਸੀ ਭਗਤਾਂ ਵਾਲੇ ਸ਼ਹੀਦ ਊਧਮ ਸਿੰਘ ਹਾਲ ਪਿਛਲੇ ਸਾਲ ਫਰਵਰੀ ਦੇ ਮਹੀਨੇ, ਅੱਗੋਂ ਮਾਰਚ ਦਾ ਮਹੀਨਾ ਫਿਰ ਆ ਗਿਆ 2021 ਆ ਗਿਆ ਆ, ਅਤੇ ਸਾਡੀ ਕੋਈ ਸਹੂਲਤ ਨਹੀਂ ਦਿੱਤੀ ਇਹਨੇ। ਵਾਅਦੇ ਦੇ ਬੜੇ ਬੜੇ ਤਗੜੇ ਕੀਤੇ ਆ ਪਰ ਅਜੇ ਤੱਕ ਕੋਈ ਸਾਨੂੰ ਕੋਈ ਸਹੂਲਤ ਨਹੀਂ ਮਿਲੀ। ਕੈਪਟਨ ਸਾਹਿਬ ਸਾਡੀ ਸੁਣਿਆ ਹੀ ਕਰੇ, ਅਤੇ ਇਹ ਆ ਜੇ ਨਾ ਕਰਨਗੇ ਤਾਂ ਆਪਾਂ ਵੱਡੇ ਵੱਡੇ ਜਿੰਨੇ ਹੈਗੇ ਆ ਲੀਡਰ ਆ, ਅਸੀਂ ਉਹਨਾਂ ਦੇ ਜਾ ਕੇ ਕਾਂਗਰਸੀਆਂ ਦੇ ਲੀਡਰਾਂ ਦੇ ਘਰ ਜਾ ਕੇ ਆਪਾਂ ਧਰਨਾ ਕਰਾਂਗੇ, ਹਜ਼ਾਰਾਂ ਦੀ ਗਿਣਤੀ ਹੈਂਡੀਕੈਪ ਲੈ ਕੇ ਜਾਵਾਂਗੇ ਆਪਾਂ, ਅਤੇ ਇਹ ਆ ਵੀ ਰੋਸ ਮੁੱਦਾ ਦਾ ਕਰਾਂਗੇ ਜਾਂ ਸਾਡੀ ਸਰਕਾਰ ਸੁਣੇ ਅਤੇ ਜਾਂ ਸਾਨੂੰ ਕਿਸੇ ਪਾਸੇ ਲਾਵੇ। ਇਹੋ ਮੇਰੀ ਬੇਨਤੀ ਆ, ਸਰਕਾਰ ਵਾਅਦੇ ਦੇ ਕਰ ਲੈਂਦੀ ਪਰ ਨਿਭਾਉਂਦੀ ਨਹੀਂ ਹੈਗੀ, ਇਹੋ ਸਾਡੀ ਬੇਨਤੀ ਹੈ ਜੀ। ਚਲੋ ਅੱਜ ਦੀਆਂ ਮੁੱਖ ਖਬਰਾਂ ਸਮਾਪਤ ਕਰਦੇ ਹਾਂ, ਧੰਨਵਾਦ।